कंट्रास्ट दे विच ग्रे मेटालिक ग्रे वेलवेट है ते ग्रे फ्लोरल कपड़ा लगा है ते सारी हैंड स्टिचिंग हुई है सीट ते ए दी है ना सच यही है भी फिनिशिंग दी गल हुंदी है ते कपड़े दी गल है ठीक है कलर ऑप्शन है ना कस्टमाइजेशन अवेलेबल है बट 15 तो 20 दिन दे टाइम पीरियड दे विच कंफर्ट दी गल करिए कंफर्टेबल बहुत ज्यादा है मतलब इहदा साइज बहुत वड्डे सोफियां दे अच्छा जे साइज दी गल करिए ता साइज बहुत है एक फील बहुत वधिया आंदी जदों बंदा इहनां ते बैंदा है महाराजा स्टाइल सोफा जिहड़े की वैरायटी दे विच अवेलेबल ने असीं हैगे आ जी करतारपुर दे विच ते मेरे नाल युवराज भाई ने युवराज भाई युवराज फर्नीचर तो ने युवराज बी दस रहे की जो आप कोठी वगैरा तैयार करवाने प्रीमियम एक लेवल वाइज भी हुंदा है ना अकॉर्डिंग टू बजट जिस हिसाब नाल अपना बजट है ते ए बजट भाई जी है ना कहंदे कि थोड़ा होर प्रीमियम हो जांदा है ते क्वालिटी भी प्रीमियम हो जांदी है इहदे बारे भाई जी थोड़ा जिहा बजट दसो ते इहनां च इह हुंदा आ वी इह हुंदे ज्यादा ड्राइंग रूम वास्ते वी जे आपां पहले दिखाए कवर्ड हुंदे लॉबी वास्ते इह हुंदे ड्राइंग रूम वास्ते बट मेन बजट दी गल हुंदी है ओके ते इह हुंदे सारे भाजी लिमिटेड पीसीस ही बंदे ने ते कोई रेगुलर देखण वाली आइटम नहीं हैगी मंथ दे विच 5 तों 6 सोफे ही बनणगे इह भी इन्ना कम हुंदा है इन्ना जिन्ना कम आ हुणा सीट दी देख लो सारा हैंड स्टिचिंग पैच वर्क होया अच्छा जी इहदी सारी हैंड स्टिचिंग हुई आ सीट ते इहदी है ना हां जी जे तुसीं आही चीज नहीं लोंगे जे 7 सीटां आ ते 7000 रुपए दा ही लेस हो जूगा 1000 रुपए सीट दा पैच वर्क ही है इहदा मतलब कि एक डिजाइन दा है ना हां जी एक सीट ते आ जा 1000 रुपए एक्स्ट्रा लगदा ओके ठीक है ते ए भाई जी किन्ने सीटर हो जांदे आ ए भाई जी 7 सीटर है नाल सेम ही डिजाइन च टेबल यार ठीक है एदे ते भाई जी किदा दा काम होएगा एदे ते मार्बल आएगा एदे ते ठीक है जी 3 सीटर एदे च हो जूगा 2 ते 2 7 सीटर आपां ए कर दांगे मेटालिक गोल्डन है सारा जो बैक ते क्राउन आ ओही आपां टेबल ते क्राउन दित्ता होया आ अच्छा नीचे सारा टेबल ते क्राउन आ ठीक है सीट ते फ्रंट ते भी बर्फी दा काम होया है अच्छा जी ते आ पिल्लो वगैरा भी सारे झालरां दा काम होया है ते मतलब एही सारीयां चीजां देखण वालीयां हुंदियां आ ठीक है ते इहनां च एही आ भी फिनिशिंग दी गल हुंदी आ ते कपड़े दी गल आ ठीक है कलर ऑप्शन इहनां च कस्टमाइजेशन अवेलेबल आ बट 15 तों 20 दिन दे टाइम पीरियड दे विच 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 ठीक है भाई जी एक चीज होर दसो कि ए मेटल केड़ा हो जांदा है ए लकड़ है भाई जी कि कोई फाइबर आ भाई अच्छा ए फाइबर फाइबर आ ठीक है जी एदे ते भाई जी वारंटी गारंटी 10 साल भाजी कुछ भी खराब हो जाए कुशन बह जाए कुछ भी हो जाए 10 साल दी जी 10 साल दी वारंटी दे विच है ना थानू ए चीज मिल जाएगी ते भाई जी दा नंबर आपां डिस्प्ले कर रहे हैं एदे बारे जो भी डील लेनी है भाई जी दे नंबर ते सब तो मेजर गल आ फाइबर लक्कड़ नालों ज्यादा कामयाब हुंदी आ ओह आपां थानू पिछों दिखाने आ ओह क्यों ठीक है जी हुण सारा सोफा आ एक जोड़ लभ के दिखा दो इहदे च अच्छा जी जोड़ नहीं हैगा है ना कोई लकड़ च की हुंदा आ हर एक पासे जोड़ होड़े आ जे आ जोड़ा जोड़ा जोड़ ओ जदों सीजन चेंज होना अच्छा जे सोफा गर्मी च बनया जदों सर्दी होनी है ओदा जोड़ खुल जाना अच्छा जे सर्दी च बनया जदों गर्मी होनी फिर जोड़ खुल जाना ओके लकड़ च बंदा ए थोड़ा खज्जल हुंदा आ ते नो डाउट बट फाइबर च ए चीज नहीं हुंदी टोटल सिंगल पीस आ एक जोड़ नहीं हैगा सोफे च अच्छा जी एक चीज वधिया हो जांदी है ना कि भी आपां जे क्योंकि घर दे विच जदों रखदे आ तां बैक दा भी पूरा ध्यान रखदे इना चीजा करके ये कामयाब आ ठीक है कंप्लेंट बिलकुल भी नहीं ਹੈਗੀ ਜੇ ਹੋਵੇ ਤਾਂ 10 ਸਾਲ ਦੇ ਵਿੱਚ ਆਪਾਂ ਕਰ ਦਾਂਗੇ ਰਿਪਲੇਸ ਵਗੈਰਾ ਦਾ ਜੋ ਵੀ ਹੈ ਉਹ ਬਾਈ ਜੀ ਆਫਰ ਕਰ ਦੇਣਗੇ ਤੇ ਇਹ ਆਪਾਂ ਇੱਕ 7 ਸੀਟਰ ਦਿਖਾਇਆ ਤੇ ਬਾਈ ਜੀ ਦੂਜਾ ਆਪਾਂ ਦਿਖਾ ਦਿੰਨੇ ਆ ਤੇ ਇਹਦਾ ਬਾਈ ਜੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਚੀਜ਼ ਕੀ ਹੋ ਜਾਂਦਾ ਹੈਗੇ ਫੈਬਰਿਕ ਹੋਇਆ ਕੰਟਰਾਸਟ ਦੇ ਵਿੱਚ ਗ੍ਰੇ ਮੈਟੈਲਿਕ ਗ੍ਰੇ ਵੈਲਵੈਟ ਹੈ ਤੇ ਗ੍ਰੇ ਫਲੋਰਲ ਕਪੜਾ ਲੱਗਾ ਹੈ ਅੱਛਾ ਜੀ ਕਾਰਨਰ ਚ ਕਾਰਵਿੰਗ ਸੋਫਾ ਨਹੀਂ ਕਿਤੇ ਵੀ ਦੇਖਿਆ ਹੋਣਾ ਤੁਸੀਂ ਇਹਦੇ ਚ ਕਾਰਨਰ ਬਣਿਆ ਹੈ ਆ ਦੇਖੋ ਹੁਣ ਗੁਲਾਈ ਦੇਖੋ ਹਾਂ ਤੇ ਫਿਨਿਸ਼ਿੰਗ ਦੇਖੋ ਗੁਲਾਈ ਦੇ ਨਾਲ ਰਾਈਟ ਇਹ ਚੀਜ਼ਾਂ ਕਾਮਨ ਨਹੀਂ ਹੈਗੀਆਂ ਤੇ ਉਹੀ ਇਹ ਚ ਹੈਗਾ 10 ਸੀਟਰ ਨਾਲ ਟੇਬਲ ਹੋਣੇ ਦੇ ਉੱਤੇ ਮਾਰਕਰ ਆ ਗਿਆ ਅੱਛਾ ਇਹ 10 ਸੀਟਰ ਹੈ ਹਾਂ ਹਾਂਜੀ
ਤੇ ਇਹਦੇ ਤੇ ਵੀ 10 ਸਾਲ ਦੀ ਵਾਰੰਟੀ ਮਿਲੇਗੀ 10 ਸਾਲ ਸਾਰਿਆਂ 'ਚ ਹੈ ਜੀ ਤੇ ਬਾਈ ਜੀ ਦਾ ਨੰਬਰ ਆਪਾਂ ਡਿਸਪਲੇ ਕਰ ਰਹੇ ਹਾਂ ਤੇ ਨਾਲ ਨਾਲ ਬਾਈ ਜੀ ਆਪਾਂ ਇੱਕ ਚੀਜ਼ ਹੋਰ ਹੈ ਕਿ ਆਪਾਂ ਮਾਰਕੀਟ ਦੇ ਵਿੱਚ ਇਹਦੇ ਬਾਰੇ ਪਹਿਲਾਂ ਪਤਾ ਵੀ ਕਰ ਸਕਦੇ ਹਾਂ ਉਸ ਤੋਂ ਬਾਅਦ ਤੁਹਾਡੇ ਕੋਲ ਅੱਗੇ ਮਾਰਕੀਟ ਪ੍ਰਾਈਸ ਜੋ ਜੇ ਹੁਣ ਆ ਪਾਰਟਿਕੂਲਰ ਸੋਫਾ ਹੀ ਆ ਇਹ ਸੋਫੇ ਦਾ ਮਾਰਕੀਟ ਪ੍ਰਾਈਸ 16,000 ਰੁਪਏ ਪਰ ਸੀਟ ਆ कलर ए भी बहुत सोहना है ठीक है काफी बढ़िया कलर दे विच ए थोनू मिल जाएगा ते बाई जी मटेरियल ओही है ना सेम सेम बिस्कुटी कलर है नाल फ्लोरल कपड़ा है ऑनेक्स अच्छा मार्बल वाला टेबल है 5x2 दा साइज है अच्छा जी एदा साइज डायमेंशन की है भाई जी रूम साइज इना नु खुले ही चाहिए हुंदे भाई जी ए थानू कट्टो कट भी 12x10 दा कमरा ओ तो वाद दी चाहिदा होएगा मिनिमम 12x10 मिनिमम 12x10 दा होएगा ते जद्दा भाई जी ने है ना पिछे भी उस वाले दी दस्सा सीगा कंफर्ट दी गल करिए कंफर्टेबल बहुत ज्यादा है मतलब एदा दे साइज बहुत वड्डे सोफियां दे ਜੇ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ ਸਾਈਜ਼ ਬਹੁਤ ਹੈ ਇੱਕ ਫੀਲ ਬਹੁਤ ਵਧੀਆ ਆਉਂਦੀ ਜਦੋਂ ਬੰਦਾ ਇਹਨਾਂ ਤੇ ਬਹਿੰਦਾ ਹੈ ਤੇ ਕੋਈ ਮਤਲਬ ਮਹਾਰਾਜਿਆਂ ਦੀ ਫੀਲ ਆਉਂਦੀ ਹੈ ਕਿ ਤੁਸੀਂ ਦੇਖੋ ਕਿ ਹੈ ਨਾ ਇੱਕ ਵਧੀਆ ਲੁੱਕ ਤੇ ਕੰਫਰਟ ਵੀ ਹੋ ਜਾਂਦਾ ਬਿਲਕੁਲ ਠੀਕ ਹੈ ਜੀ ਇਹ ਆਪਣਾ ਬਾਈ ਜੀ 8-seater ਹੈ ਇਹ 7-seater ਸੋਰੀ 7-seater ਇਹ ਹੋ ਜਾਏਗਾ ਉਸ ਤੋਂ ਬਾਅਦ ਤੁਹਾਡੇ ਕੋਲ ਬਾਈ ਜੀ ਇੱਕ ਹੋਰ ਸ਼ਾਨਦਾਰ ਆ ਜਾਏਗਾ ਬਹੁਤ ਹੀ ਜ਼ਿਆਦਾ ਕੋਠੀਆਂ ਦੇ ਵਿੱਚ ਇਹ ਫਰਨੀਚਰ ਜਿਹੜੇ ਆ ਉਹ ਬੇਹੱਦ ਸ਼ਾਨਦਾਰ ਲੱਗੂਗੇ ਇਹ ਸੋਫਾ ਸਿਰਫ ਘੰਟੇ ਪਹਿਲਾਂ ਹੀ ਤਿਆਰ ਹੋਇਆ ਹੈ ਅੱਛਾ ਜੀ ਇੰਨਾ ਕਿ ਮੈਨੂੰ ਪਤਾ ਵੀ 1-2 ਦਿਨ ਤੋਂ ਵੱਧ ਨਹੀਂ ਟਿਕਣਾ ਇੱਥੇ ਅੱਛਾ ਜੀ ਮਤਲਬ ਸਭ ਤੋਂ ਜ਼ਿਆਦਾ ਵਿਕਣ ਵਾਲਾ ਇਹ ਸਾਡੇ ਸ਼ੋਰੂਮ ਦਾ ਆਰਟੀਕਲ ਆ ਕਾਰਵਿੰਗ ਦੇ ਵਿੱਚ ਅੱਛਾ ਜੀ ਹਾਂਜੀ ਠੀਕ ਹੈ ਬਾਈ ਜੀ ਤੇ ਇਹ ਬਾਈ ਜੀ 7-seater ਹੈ ਤੇ ਇਹਦੇ ਵਿੱਚ ਬਾਈ ਜੀ ਕਿੱਦਾਂ ਦਾ ਕੰਮ ਹੋਇਆ ਹੈ ਸਰ ਉਹੀ ਮੈਟੈਲਿਕ ਗ੍ਰੇ ਇਹਦੇ ਵਿੱਚ ਪਾਲਿਸ਼ ਆਪਸ਼ਨ 3 ਮਿਲਣਗੀਆਂ ਗ੍ਰੇ ਗੋਲਡ ਤੇ ਉਹੀ ਨਾਰਮਲ ਜੋ ਆਪਾਂ ਬ੍ਰਾਊਨ ਪੀਯੂ ਕਰਦੇ ਆ ਠੀਕ ਹੈ ਜੀ ਤੇ ਬਾਕੀ ਕਾਰਵਿੰਗ ਦਾ ਤੁਸੀਂ ਦੇਖੋ ਸਾਰਾ ਕੰਮ ਤੇ ਮੇਨ ਇਹਦਾ ਹੁਣ ਆ ਫੈਬਰਿਕ ਬਹੁਤ ਵਧੀਆ ਲੱਗਾ ਹੋਇਆ ਹੈ ਅੱਛਾ ਜੀ ਆ ਵਾਲਾ ਠੀਕ ਹੈ ਹਾਂਜੀ ਇਹ ਚੀਜ਼ ਵੀ ਹੈ ਨਾ ਆਪਾਂ ਵਧੀਆ ਪਿੱਲੋ ਦਿੱਤੇ ਹੋਏ ਆਪਾਂ ਕਾਰਨਰ ਤੇ ਛੋਟੇ ਰਾਊਂਡ ਪਿੱਲੋ ਦਾ ਠੀਕ ਹੈ ਇਹ ਕੈਪਸੂਲ ਟਾਈਪ ਹੈ ਨਾ ਹਾਂਜੀ ਹਾਂਜੀ ਤਿਆਰ ਕੀਤਾ ਆ ਸੋ ਇਹ ਚੀਜ਼ ਆਪਾਂ ਇੱਥੇ ਰੱਖਾਂਗੇ ਬਾਈ ਜੀ ਹਾਂਜੀ ਬਾਜੀ ਇਹ ਇੱਥੇ ਆਏਗਾ ਜੀ ਠੀਕ ਹੈ ਨਾਲ ਇਹਦੇ ਆਪਾਂ 5x2 ਦਾ ਵੱਡੇ ਸਾਈਜ਼ ਦਾ ਟੇਬਲ ਦਿੱਤਾ ਆ ਹਾਂ ਹਾਂ ਤੇ ਉਹੀ 7-seater ਆ ਇਹਦੇ ਚ ਆਰਟੀਕਲ ਇਦਾਂ ਆ ਬਣਦੇ ਆ ਵਿਕ ਜਾਂਦੇ ਨਾਲੋ ਨਾਲ ਇਹਦੇ ਚ ਵੀ ਮੇਰੇ ਕੋਲ 8-9 ਆਰਟੀਕਲ ਹੋਰ ਹੈਗੇ ਆ ਹੁਣ ਇਹਦੀ ਮਹਾਰਾਜਾ ਚੇਅਰਸ ਬਣਦੀਆਂ ਅੱਛਾ ਜੀ ਉਹ 2 ਚੇਅਰ 3-seater ਤੋਂ ਵੀ ਵੱਡੀਆਂ ਹੁੰਦੀਆਂ ਅੱਛਾ ਜੀ ਉਹ ਵੀ ਬਣਦੀਆਂ ਉਹ ਵੀ ਇੰਸਟਾ ਤੇ ਪੋਸਟਡ ਆ ਤੁਸੀਂ ਉੱਥੋਂ ਚੈੱਕ ਆਊਟ ਕਰ ਸਕਦੇ ਹੋ ਬਾਕੀ ਡਿਜ਼ਾਈਨਸ ਰੈਗੂਲਰ ਬਣਦੇ ਆ ਰੈਗੂਲਰ ਸੋਲਡ ਆਊਟ ਹੁੰਦੇ ਆ ਤੇ ਡਿਜ਼ਾਈਨਸ ਤਾਂ ਹੋਰ ਵੀ ਕਾਫੀ ਨੇ ਬਟ ਰਾਈਟ ਨਾ ਆਪਾਂ ਸਿਰਫ ਪੈ ਹੀ ਦਿਖਾਵਾਂਗੇ ਠੀਕ ਹੈ ਅੱਛਾ ਬਾਈ ਜੀ ਜਦੋਂ ਆਪਾਂ ਇਹ ਪਰਚੇਜ਼ ਕਰਨਾ ਹੋਵੇ ਤਾਂ ਕਿੰਨੇ ਕੁ ਟਾਈਮ ਦਾ ਅਸੀਂ ਮੰਨ ਕੇ ਚੱਲੀਏ ਵੀ ਹਨਾ ਇੱਕ ਵੀ ਇੰਨਾ ਟਾਈਮ ਅਸੀਂ ਲੈ ਕੇ ਚੱਲੀਏ ਸਰ ਇਹ ਹੁਣ ਜੇ 4 ਸੈੱਟ ਦੀ ਆਪਾਂ ਗੱਲ ਕਰੀਏ ਰੈਡੀ ਡਿਲੀਵਰੀ ਅਵੇਲੇਬਲ ਆ ਓਕੇ ਜੀ ਤੇ ਫਸਟ ਕਮ ਫਸਟ ਸਰਵ ਆ ਤੇ ਜੇ ਤੁਸੀਂ ਆਰਡਰ ਪਲੇਸ ਕਰਦੇ ਹੋ ਤਾਂ ਇੱਕ ਇੱਕ ਸੋਫੇ ਨੂੰ ਮਿਨੀਮਮ 15 ਵਰਕਿੰਗ ਡੇਜ਼ ਅੱਛਾ 15 ਵਰਕਿੰਗ ਡੇਜ਼ ਚਾਹੀਦੇ ਮਤਲਬ ਸੰਡੇ ਕੱਢ ਲਓ ਤੇ 15 ਦਿਨ ਗਾਂ ਲੱਗਣਗੇ ਜਿੱਦਾਂ ਆਪਾਂ ਬਾਈ ਜੀ ਪਹਿਲਾਂ ਆਪਣੀ ਵੀਡੀਓ ਦੇ ਵਿੱਚ ਦੱਸਿਆ ਐਗਜ਼ੈਕਟ ਲੋਕੇਸ਼ਨ ਪੈ ਜਾਂਦੀ ਹੈ ਜੀ ਕਰਤਾਰਪੁਰ ਦੇ ਵਿੱਚ ਕਰਤਾਰਪੁਰ ਬੱਸ ਸਟੈਂਡ ਤੇ ਨੀਅਰ ਫਰਨੀਚਰ ਮਾਰਕੀਟ ਹੈ ਠੀਕ ਹੈ ਮਾਰਕੀਟ 'ਚ ਜਦੋਂ ਐਂਟਰ ਕਰਨਾ ਹੈ ਲੈਫਟ ਹੈਂਡ ਸਾਈਡ 10 ਤੋਂ 12 ਸ਼ਾਪ ਛੱਡ ਕੇ ਆਪਣੀ ਸ਼ੋਰੂਮ ਹੈ ਯੁਵਰਾਜ ਫਰਨੀਚਰਸ ਕਿਸੇ ਨੂੰ ਵੀ ਪੁੱਛ ਲਓ ਲੋਕੇਸ਼ਨ ਤੁਹਾਨੂੰ ਪਤਾ ਲੱਗ ਜਾਏਗੀ ਐਗਜ਼ੈਕਟ ਲੋਕੇਸ਼ਨ ਤੇ ਨੰਬਰ ਕਾਲਿੰਗ ਦਾ ਤੁਸੀਂ ਦੱਸਿਆ ਸੀ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ ਰਾਤ ਦੇ 9 ਵਜੇ ਤੱਕ ਤੇ ਜਿਹੜਾ ਕਸਟਮਰ ਕੇਅਰ ਨੰਬਰ ਹੈ ਉਹ 24 ਆਰ ਵਰਕਿੰਗ ਹੈ ਠੀਕ ਹੈ ਬਾਈ ਜੀ ਸੋ ਬਾਈ ਜੀ ਜਿਹੜੇ ਸਾਡੇ ਐਨਆਰਆਈਜ਼ ਭਰਾ ਨੇ ਹਨਾ ਪੰਜਾਬੀ ਬਾਹਰ ਰਹਿੰਦੇ ਆ ਵਿੱਚ ਉਹ ਚਾਹੁੰਦੇ ਆ ਵੀ ਆਪਾਂ ਪੰਜਾਬ ਦੇ ਵਿੱਚ ਆਪਣੇ ਹਨਾ ਰਿਲੇਟਿਵ ਹੋ ਗਏ ਆ ਘਰ ਦੇ ਵਿੱਚ ਵੀ ਸੋਫੇ ਜਾਂ ਫਰਨੀਚਰ ਵਗੈਰਾ ਕੁਝ ਡਿਲੀਵਰ ਕਰਵਾਉਣਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਕੁਝ ਫੈਸਿਲਿਟੀ ਸਰ ਉਹ ਸਭ ਫੈਸਿਲਿਟੀ ਅਵੇਲੇਬਲ ਆ ਉਹਦੇ ਚ ਕੀ ਹੁੰਦਾ ਵੀ ਤੁਸੀਂ ਡਿਜ਼ਾਈਨ ਪੇਜ ਤੋਂ ਸਾਡੇ ਸਿਲੈਕਟ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦਿਓ ਅਸੀਂ ਉਹਦਾ ਪ੍ਰਾਈਸ ਦੱਸ ਦਾਂਗੇ ਤੇ ਪੇਮੈਂਟ ਸਰ ਐਡਵਾਂਸ ਹੀ ਹੁੰਦੀ ਆ ਸਾਡੇ ਓਕੇ ਤੇ ਤੁਸੀਂ ਪੇਮੈਂਟ ਕਰਾ ਦਿਓ ਅਸੀਂ ਡਿਲੀਵਰੀ ਮੇਕ ਸ਼ੋਰ ਕਰ ਦਾਂਗੇ ਬਾਹਰੋਂ ਤੁਸੀਂ ਕਰਵਾ ਸਕਦੇ ਹੋ ਡਿਲੀਵਰੀ ਕੋਈ ਮਤਲਬ ਚੱਕਰ ਵਾਲੀ ਗੱਲ ਨਹੀਂ ਹੈਗੀ ਬਹੁਤ ਬਹੁਤ ਸ਼ੁਕਰੀਆ ਯੁਵਰਾਜ ਬਾਈ ਸੋ ਆਪਾਂ ਸੀਗੇ ਜੀ ਕਰਤਾਰਪੁਰ ਦੇ ਵਿੱਚ ਯੁਵਰਾਜ ਫਰਨੀਚਰ ਤੇ ਵੈਰਾਈਟੀ ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ ਤੇ ਕੁਆਂਟੀਟੀ ਤੇ ਕੁਆਲਿਟੀ ਦੀ ਗੱਲ ਕਰੀਏ ਤੇ ਉਹ ਤੁਹਾਨੂੰ ਇੱਥੇ ਵਧੀਆ ਮਿਲ ਸਕਦੀ ਹੈ ਕਿਉਂਕਿ 10 ਸਾਲ ਦੀ ਵਾਰੰਟੀ ਤਾਂ ਬਾਈ ਕਹਿੰਦੇ ਆ ਕਿ ਤੁਸੀਂ ਆਓ ਲਿਖ ਕੇ ਦਵਾਂਗੇ ਤੇ ਨਾਲ ਨਾਲ ਇੱਕ ਚੀਜ਼ ਹੋਰ ਕਹਿੰਦੇ ਆ ਕਿ ਰੇਟ ਤੁਸੀਂ ਹੋਰ ਵੀ ਕਿਤੇ ਵੀ ਪਤਾ ਕਰ ਸਕਦੇ ਹੋ ਰੇਟ ਦਾ ਇੱਕ ਕੋਟੇਸ਼ਨ ਵੀ ਤੁਸੀਂ ਇੱਥੇ ਲੈ ਕੇ ਆ ਸਕਦੇ ਹੋ ਤੇ ਜੋ ਵੀ ਹੈ ਨਾ ਕੰਪੇਅਰ ਕਰਕੇ ਦੇਖ ਸਕਦੇ ਹੋ ਫਰਨੀਚਰ ਦੀ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਤੇ ਜੁੜੇ ਰਹੋ ਬਹੁਤ ਬਹੁਤ ਸ਼ੁਕਰੀਆ